indiantimesdaily.com ਵਿੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਕੈਨੇਡਾ ਦੀਆਂ 10 ਮੁੱਖ ਖਬਰਾਂ ਹਨ। ਪੀਐਮ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਦਬਾਅ ਵਿੱਚ ਆ ਕੇ ਅਪਡੇਟਡ ਟ੍ਰਾਂਸ-ਪੈਸੀਫਿਕ ਪਾਰਟਨਰਸ਼ਿਪ ਸਮਝੌਤਾ ਸਾਈਨ ਕਰਨ ਵਿੱਚ ਜਲਦਬਾਜ਼ੀ ਨਹੀਂ ਕਰਨਗੇ। ਟਰੂਡੋ ਨੇ ਕਿਹਾ ਹੈ ਕਿ ਇੱਕ ਪ੍ਰਗਤੀਸ਼ੀਲ ਮਜ਼ਬੂਤ ਵਪਾਰ ਸਮਝੌਤਾ ਹਰ ਦੇਸ਼ ਵਿੱਚ ਉਸਦੇ ਨਿਰਮਾਣ ਦੇ ਹਰ ਸਤਰ ਉੱਤੇ ਉਸ ਦੇਸ਼ ਦੇ ਨਾਗਰਿਕਾਂ ਦੇ ਲਈ ਮਦਦਗਾਰ ਹੁੰਦਾ ਹੈ, ਪਰ ਕੈਨੇਡਾ ਇਸ ਵਿੱਚ ਜਲਦਬਾਜ਼ੀ ਨਹੀਂ ਕਰੇਗਾ। ਲਿਬਰਲ ਡੋਮੀਨੇਟਡ ਕਮੇਟੀ ਨੇ ਸਰਕਾਰ ਦੀ ਐਕਸੈਸ ਟੂ ਇਨਫਰਮੇਸ਼ਨ ਬਿੱਲ ਨੂੰ ਥੋੜੇ ਬਦਲਾਵ ਦੇ ਨਾਲ ਵਾਪਸ ਹਾਊਸ ਆਫ ਕਾਮਨਸ ਦੇ ਕੋਲ ਭੇਜ ਦਿੱਤਾ ਹੈ। ਸਦੱਸਿਆਂ ਨੇ ਗ੍ਰੀਨ ਪਾਰਟੀ ਅਮੈਂਡਮੈਂਟ ਪਾਰਿਤ ਕੀਤਾ ਹੈ, ਜਿਸ ਦੇ ਲਈ ਸਰਕਾਰ ਨੂੰ ਡਰਾਫਟ ਹੋਣ ਦੇ 30 ਦਿਨਾਂ ਦੇ ਅੰਦਰ ਮਿਨਿਸਟਰੀਅਲ ਮੈਂਡੇਟ ਲੈਟਰ ਪ੍ਰਕਾਸ਼ਿਤ ਕਰਨਾ ਹੋਵੇਗਾ। ਸੈਸਕੇਚੁਆਨ ਸਰਕਾਰ ਨੇ ਚਾਰਟਰ ਆਫ ਰਾਈਟਸ ਐਂਡ ਫਰੀਡਮ ਦੇ ਇੱਕ ਪੁਰਾਣੇ ਕਲੌਜ਼ ਨੂੰ ਇਨਵੋਕ ਕਰਨ ਦੇ ਲਈ ਇੱਕ ਕਾਨੂੰਨ ਲਾਗੂ ਕੀਤਾ ਹੈ। ਇਸ ਦੇ ਤਹਿਤ ਸਰਕਾਰ ਉਹਨਾਂ ਛਾਤਰਾਂ ਦੀ ਫੰਡਿੰਗ ਕਰਨਾ ਜਾਰੀ ਰੱਖ ਸਕਦੀ ਹੈ ਜੋ ਕਿਸੇ ਵੀ ਧਰਮ ਦੇ ਹੋਣ ਪਰ ਪਬਲਿਕ ਜਾਂ ਕੈਥੋਲਿਕ ਸਕੂਲਸ ਵਿੱਚ ਜਾਂਦੇ ਹਨ। ਪੀਐਮ ਜਸਟਿਨ ਟਰੂਡੋ ਇੱਕ ਸ਼ੀਰਸ਼ ਲਿਬਰਲ ਫੰਡਰੇਸਰ ਦੁਆਰਾ ਦਿੱਤੇ ਗਏ ਸਾਰਜਨਿਕ ਜਵਾਬ ਤੋਂ ਸੰਤੁਸ਼ਟ ਹਨ, ਜਿਨ੍ਹਾਂ ਦਾ ਨਾਮ ਪੈਰਾਡਾਈਸ ਪੇਪਰਸ ਵਿੱਚ ਆਇਆ ਸੀ। ਟਰੂਡੋ ਨੇ ਕਿਹਾ ਹੈ ਕਿ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਸਾਰੇ ਨਿਯਮਾਂ ਦਾ ਪਾਲਣ ਕੀਤਾ ਗਿਆ ਸੀ ਅਤੇ ਸਟੀਫਨ ਬ੍ਰੌਫਮੈਨ ਨੇ ਕਿਸੇ ਵੀ ਆਫਸ਼ੋਰ ਟਰੱਸਟ ਦੇ ਫੰਡ ਦਾ ਇਸਤੇਮਾਲ ਨਹੀਂ ਕੀਤਾ ਹੈ। US ਦੁਆਰਾ ਇਮੀਗ੍ਰੇਸ਼ਨ ਪਾਲਿਸੀ ਨੂੰ ਹੋਰ ਸਖ਼ਤ ਬਣਾਏ ਜਾਣ ਉੱਤੇ ਲਿਬਰਲ MPs ਵਾਪਸ US ਜਾ ਰਹੇ ਹਨ ਤਾਂ ਕਿ ਸੀਮਾ ਉੱਤੇ ਸ਼ਰਨ ਮੰਗਣ ਦੇ ਲਈ ਆਈ ਇੱਕ ਬੜੀ ਭੀੜ ਤੋਂ ਨਿਪਟਿਆ ਜਾ ਸਕੇ। ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਸੈਂਟਰਲ ਅਮੈਰੀਕਨਸ ਦੇ ਮਾਸ ਮਾਈਗ੍ਰੇਸ਼ਨ ਦੀ ਕੋਈ ਖਬਰ ਨਹੀਂ ਮਿਲੀ ਹੈ। ਮੈਰੀਜੁਆਨਾ ਪ੍ਰੋਡਿਊਸਰਸ ਦੀ ਇੱਕ ਲਾਇਸੈਂਸੀ ਗਠਜੋੜ ਨੇ ਕੈਨੇਡੀਅਨ ਸਰਕਾਰ ਨੂੰ ਅਨੁਰੋਧ ਕੀਤਾ ਹੈ ਕਿ ਉਹ ਲੂਜ਼ਰ ਐਡਵਰਟਾਈਜ਼ਮੈਂਟ ਗਾਈਡਲਾਈਨਸ ਦਾ ਅਨੁਸਰਣ ਕਰਨ। ਇਸ ਗਠਜੋੜ ਨੇ ਤਰਕ ਦਿੱਤਾ ਹੈ ਕਿ ਅਵੈਧ ਵਿਕਰੀ ਰੋਕਣ ਦੇ ਲਈ ਲਾਇਸੈਂਸੀ ਮੈਰੀਜੁਆਨਾ ਪ੍ਰੋਡਿਊਸਰਸ ਆਪਣੇ ਕਸਟਮਰਸ ਨੂੰ ਇਹ ਸਮਝਾਉਣ ਦੀ ਸਥਿਤੀ ਵਿੱਚ ਹੋਣੇ ਚਾਹੀਦੇ ਹਨ ਕਿ ਉਹ ਲੋਕ ਕਾਲਾ ਬਾਜ਼ਾਰ ਤੋਂ ਨਾ ਲੈ ਕੇ ਉਹਨਾਂ ਦੇ ਕੋਲੋਂ ਦੀ ਡਰੱਗਸ ਕਿਉਂ ਲੈਣ। ਟੋਰੋਂਟੋ ਦੇ ਉੱਤਰ ਵਿੱਚ ਰਹਿਣ ਵਾਲੇ 40 ਤੋਂ ਵੱਧ ਨਿਵਾਸੀ ਬਿਟਕੋਇਨ ਟੈਕਸ ਘੁਟਾਲੇ ਵਿੱਚ ਫਸ ਗਏ ਹਨ ਅਤੇ ਫਰੌਡਸਟਰ ਨੂੰ ਅਗਸਤ ਤੋਂ ਹੁਣ ਤੱਕ $3 ਲੱਖ ਭੇਜ ਦਿੱਤਾ ਹੈ। ਖੇਤਰੀ ਪੁਲਿਸ ਨੂੰ ਇਸ ਤਰ੍ਹਾਂ ਦੇ ਘੁਟਾਲੇ ਦੀ ਮਿਲਣ ਵਾਲੀਆਂ ਖਬਰਾਂ ਵਿੱਚ ਵਾਧਾ ਹੋਇਆ ਹੈ, ਜੋ ਖੁਦ ਨੂੰ ਕੈਨੇਡਾ ਰੈਵੀਨਿਊ ਏਜੰਸੀ ਦੇ ਇੰਪਲੋਈਜ਼ ਦੱਸ ਰਹੇ ਹਨ। ਕੈਨੇਡਾ ਦੇ ਹਾਈ ਆਰਟਿਕ ਰਿਸਰਚ ਸਟੇਸ਼ਨ ਫੰਡਿੰਗ ਨੂੰ 2 ਸਾਲ ਦੇ ਲਈ ਹੋਰ ਵਧਾ ਦਿੱਤਾ ਗਿਆ ਹੈ ਕਿਉਂਕਿ ਇਸ ਵਿੱਚ ਫੈਡਰਲ ਸਰਕਾਰ ਆ ਗਈ ਹੈ। ਸਾਇੰਸ ਮਿਨਿਸਟਰ ਕਿਸਟੀ ਡੰਕਨ ਨੇ ਕਿਹਾ ਹੈ ਕਿ ਪੋਲਰ ਇਨਵਾਇਰਮੈਂਟਲ ਐਟਮੋਸਫੇਰਿਕ ਰਿਸਰਚ ਲੈਬੋਰਟਰੀ ਨੂੰ 2019 ਦੇ ਫਾਲ ਤੱਕ ਚਲਾਉਣ ਦੇ ਲਈ $1.6 ਮਿਲੀਅਨ ਦਿੱਤਾ ਜਾਵੇਗਾ। ਹੈਲੀਫੈਕਸ ਦੀ ਪੁਲਿਸ 2 8 ਕੇਸਿਸ ਦੀ ਤਹਿਕੀਕਾਤ ਕਰ ਰਹੀ ਹੈ ਜਿਸ ਵਿੱਚ ਹੈਲੋਇਨ ਚੌਕਲੇਟ ਬਾਰਸ ਵਿੱਚ 2 ਪਿੰਸ ਪਾਏ ਗਏ ਹਨ। ਉਹ ਲੋਕ ਪੇਰੈਂਟਸ ਅਤੇ ਬੱਚਿਆਂ ਨੂੰ ਚੌਕੰਨਾ ਰਹਿਣ ਨੂੰ ਕਹਿ ਰਹੇ ਹਨ ਅਤੇ ਸਭ ਨੂੰ ਨਿਰਦੇਸ਼ ਦਿੱਤਾ ਹੈ ਕਿ ਜਿਸ ਨੂੰ ਜਿੰਨੀ ਵੀ ਕੈਂਡੀ ਮਿਲੀ ਹੈ ਉਸਨੂੰ ਸਾਵਧਾਨੀ ਨਾਲ ਚੈੱਕ ਕਰਕੇ ਖਾਣ। ਕੈਨੇਡਾ ਦੇ ਡਾਇਟੀਸ਼ੀਅਨਸ ਅਤੇ ਪੈਰੀਟ੍ਰੀਸ਼ੀਅਨਸ ਪੇਰੈਂਟਸ ਨੂੰ ਡਿਸਕਰੇਜ ਕਰ ਰਹੇ ਹਨ ਕਿ ਉਹ ਨਵਜਾਤ ਅਤੇ ਛੋਟੇ ਬੱਚਿਆਂ ਨੂੰ ਮੇਨ ਬੇਵਰੇਜਸ ਦੇ ਤੌਰ ਉੱਤੇ ਪਲੈਂਟ ਬੇਸਡ ਡਰਿੰਕ ਉੱਤੇ ਨਿਰਭਰ ਨਾ ਰਹਿਣ। ਕੁਝ ਬੇਵਰੇਜਸ ਜੋ ਰਾਈਸ, ਕੋਕੋਨਟ ਅਤੇ ਐਲਮੰਡ ਮਿਲਕ ਨਾਲ ਬਣਦੇ ਹਨ ਉਹਨਾਂ ਵਿੱਚ ਕੋਈ ਮਿਨਰਲਸ ਜਾਂ ਵਿਟਾਮਿਨਸ ਨਹੀਂ ਹੁੰਦੇ ਹਨ ਅਤੇ ਉਹਨਾਂ ਵਿੱਚ ਪਾਣੀ ਦੇ ਇਲਾਵਾ ਸਿਰਫ ਸ਼ੂਗਰ ਹੁੰਦਾ ਹੈ। ਇਸੇ ਦੇ ਨਾਲ ਸਾਡਾ ਨਿਊਜ਼ ਬੁਲੇਟਿਨ ਹੁਣ ਸਮਾਪਤ ਹੁੰਦਾ ਹੈ, ਪਰ ਤੁਸੀਂ ਇੰਡੀਅਨ ਟਾਈਮਸ ਡੇਲੀ 'ਤੇ ਲੌਕਡਾਊਨ ਰਹੋ ਕਿਉਂਕਿ ਅੱਗੇ ਅਸੀਂ ਲੈ ਕੇ ਆ ਰਹੇ ਹਾਂ ਬਾਲੀਵੁੱਡ ਦੀਆਂ ਖਬਰਾਂ। ਇਹਦੇ ਇਲਾਵਾ ਹੁਣ ਇਸ ਪੋਰਟਲ 'ਤੇ ਅਕਾਊਂਟਿੰਗ ਫਰਮਸ ਤੋਂ ਲੈ ਕੇ ਵੈਡਿੰਗ ਪਲਾਨਰਸ ਤੱਕ ਸਾਰੇ ਕੈਨੇਡੀਅਨ ਬਿਜ਼ਨਸਿਸ ਐਂਡ ਰਿਸੋਰਸਿਸ ਨੂੰ ਲੱਭ ਸਕਦੇ ਹਨ। ਇੰਡੀਅਨ ਟਾਈਮਸ ਡੇਲੀ ਵਿੱਚ ਅਸੀਂ ਸਾਰੇ ਚਾਹੁੰਦੇ ਹਾਂ ਕਿ ਤੁਹਾਡਾ ਅੱਜ ਦਾ ਦਿਨ ਸ਼ੁਭ ਅਤੇ ਖੁਸ਼ਗਵਾਰ ਗੁਜ਼ਰੇ।